दोस्तों मुड़ हाजिर हैं ब्रेक तो बाद और विचार वटांदरा कर रहे हैं। किरणजीत कौर बायोपिक जी ग्रुप वालों जी नेटवर्क वालों रिलीज़ की जा रही है 16 जुलाई नू और इस लैके कॉन्ट्रोवर्सी शुरू हो चुकी है। इस मुतलक फिल्म इंडस्ट्री की कहती है वो जानने की कोशिश कर लेने ते मेरे नाल फोन लाइन पर इस टाइम मौजूद ने डीना उपल। उन्होंने काफ़ी सारे टाइटल जीते हैं, मिस इंडिया यूके रह चुकी हैं, हार्डकोर फिल्म एक आई सी हाल फिलहाल उस उन्होंने एक अहम भूमिका के नज़र आई सी। बिग ब्रदर के पार्टीसपेट कर चुके हैं, सो शी इज़ लंडन बेस्ड। मेरे नाल फोन लाइन पर इस टाइम मौजूद ने, जानने की कोशिश करते हैं व्हाट शी वॉन्ट टू से ऑन दिस। सो डीना वी वेलकम यू ऑन आर शो अज का मुद्दा। Thank you for having me. Yeah, so, Dina. Yeah, I think, you know, Sunny changed her name for a reason a long time ago. She made that decision. Yeah. You know, she wanted to work in the adult entertainment industry. That was her own choice. And she felt that she had to change her name from Kaur to Leoni. And the whole world knows her as Sunny Leoni. Yeah. And she's even, actually, this is not her first biopic. She's made a film about her life before and she used her name, Sunny Leoni. Hmm. So what I don't understand is now she's doing her biopic, what is the need for her to change back to Kaur when she's so famous for the for Leoni? You know, I think everyone can do what they want in life, but if she had that respect for Sikhism, then she would not use Kaur, because there's no need for her to use Kaur. She's the one of the most googled persons in the world, and her name is famous. So Dina, why does she feel the need to use Kaur now when she's associated with adult work? You know, she might have changed her life now, she might be doing Bollywood work or whatever, but still she's known for being an adult entertainment star. And obviously we know Kaur is associated with being a princess, is associated with being a you know, a queen, a Sikh woman. So I feel if she had that respect for Sikhism, she would not use the name Kaur. And you know, I'm not a judgmental person. I believe everyone can do what they want in life, everyone has that right. Correct. But at the end of the day, when you're that famous and you have that responsibility on you, you should have some respect. And I just feel like maybe being a Sikh is not that important to her, so she doesn't care, as she's just thinking about publicity. So you think, as in, because she represents the Sikh community, so she should not use her name Kaur in her biopic. Even the religious body, I think you and the religious body are on the same page. Even they are saying, you represent the Sikh community, so you cannot use a title Kaur, wherein it hurts the sentiments of the Sikh community. Yeah, she should have that respect. She has a big responsibility on her shoulders. She made herself known for adult work, and she's known for Sunny Leon. Yeah. So there's no need for her to use Kaur now. But I feel like she doesn't care. She wants the publicity, so why would she care? Yeah. And it's true, everybody can do what they want in life, but people that have that respect for Sikhism will get hurt, and I could understand that. Yes. I think there's no reason for her to use Kaur, but yeah. Thank you very much, Dina, for your precious time to us. Thank you. सो ऐसे कि डीना उपल अदाकारा हैं और लंडन बेस्ड अदाकारा हैं, जिन्होंने सानू दस्या कि अगर वो सिख कम्युनिटी दी सिख रिलीजन रिस्पैक्ट कर दी हैं तो उन्होंने ए टाइटल यूज़ नहीं करना चाहिए सीगा, लेकिन उन्होंने लगता कि पब्लिसिटी के लिए सनी लियोन कुछ भी कर सकती हैं, तो यह उन्होंने पॉइंट ऑफ व्यू सीगा। मैं देख पा रहा कि बहुत ही लंबी क्यू है इस टाइम फोन के उत्ते लगी हुई है, रिक्वेस्ट करा कि फोन ना कट्यो। जिहड़े कॉलर्स मैं फोन कर रहे हैं उन्होंने मैं दो 20 सैकेंड की उन्होंने जो विचार ने जरूर लैके थोड़ी कॉल्स लवांगा। हैलो सत श्री अकाल जी, तुम कौन बोल रहे हो, कितों बोल रहे हो? हैलो सत श्री अकाल जी। हाँ जी सत श्री अकाल जी, मैं सिर्फ सॉरी मैं एक गल करना चाहता हाँ जी कि कई देखो हूँ गुरुद्वारे कहने चाह रहे, मैं ये ढिले हैगा, मैं उंज नहीं गल कर रहा, गुरुद्वारे कहने चार पास दरवाजे खोले कोई अंदर सर। हूँ एक हिंदू लड़की है वो सरदार ना ब्याह करा रही है, उसको हिंदू लड़की ने कहा गया तू अपने नाँ कोर लगा के आ तो तू ब्याह कर सकती गुरुद्वारे, उन्हें जाके होम ऑफिस इंग्लैंड होम अपना कोर ना लिखाया है तो उन्हें ब्याह किया, मतलब रेडिकुलस जो भी ना है क्यों ना लिखाया नहीं, क्यों गुरुद्वारे खुल होनी चाहिए हर मजहब हर तरह के उम्मीदों, अगर गुरुद्वारे गुरु जी बिलीव करता है ही कैन डू
ਵਿੱਚ। ਜੀ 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 ਬਹੁਤ ਬਹੁਤ ਧੰਨਵਾਦ ਜੀ ਇਹ ਗੱਲ ਵੀ ਸਾਡੇ ਨਾਲ ਰੱਖਣ ਦੇ ਲਈ। ਲੇਕਿਨ ਅੱਜ ਜਿਸ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਉਹ ਬਾਇਓਪਿਕ ਔਰ ਕਿਰਨਜੀਤ ਕੌਰ ਜੋ ਕਿ ਕੌਰ ਵਰਡ ਦੀ ਵਰਤੋਂ ਕੀਤੀ ਗਈ ਹੈ ਐਸ ਜੀ ਪੀ ਸੀ ਔਰ ਡੀ ਐਸ ਜੀ ਐਮ ਸੀ ਇਸ ਗੱਲ ਨੂੰ ਕੌਨਫਰਮ ਕਰ ਰਹੇ ਹਨ, ਕਹਿ ਰਹੇ ਹਨ ਕਿ ਨਹੀਂ ਲਾਉਣਾ ਚਾਹੀਦਾ ਔਰ ਕਈ ਫਿਲਮ ਅਦਾਕਾਰਾਂ ਵੀ ਇਸ ਗੱਲ ਦੀ ਨਿਖੇਧੀ ਕਰ ਰਹੇ ਹਨ। ਜਦ ਅਸੀਂ ਕੋਸ਼ਿਸ਼ ਕੀਤੀ ਉਹਨਾਂ ਨਾਲ ਰਾਬਤਾ ਕਾਇਮ ਕਰਨ ਦੀ ਤਾਂ ਉਹਨਾਂ ਨੇ ਫੋਨ 'ਤੇ ਨਹੀਂ ਆਏ, ਲੇਕਿਨ ਉਹਨਾਂ ਨੇ ਕਿਹਾ ਕਿ ਇਟ ਇਜ਼ ਨੋਟ ਗੁੱਡ ਫੋਰ ਦੀ ਕਮਿਊਨਿਟੀ ਅਤੇ ਉਹਨਾਂ ਦੇ ਵਿਚਾਰ ਹੋ ਸਕਦੇ ਹਨ, ਲੇਕਿਨ ਤੁਹਾਡੇ ਕੀ ਵਿਚਾਰ ਨੇ ਜਾਣਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਹੋਰ ਵੀ ਮੇਰੇ ਨਾਲ ਕਾਲਰ ਜੁੜ ਚੁੱਕੇ ਨੇ। ਹੈਲੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਭਾਈ ਸਾਹਿਬ ਜੀ, ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ। ਮੈਂ ਸਿਰਫ ਵੋਚ ਹੀ ਕਰਦਾ ਹਮੇਸ਼ਾ, ਬਟ ਆਈ ਐਡਮਾਇਰ ਯੂ, ਯੂ ਡੂਇੰਗ ਵੈਰੀ ਵੈਲ। ਮੇਰਾ ਨਾਮ ਹਰਬੰਸ ਸਿੰਘ ਕੋਹਲੀ ਹੈਗਾ। ਜੀ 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 ਕੋਹਲੀ ਜੀ, ਕੀ ਕਹਿਣਾ ਚਾਹੋਗੇ? ਕਹਿਣਾ ਚਾਹਾਂਗਾ ਐਕਚੁਅਲੀ ਸੀ, ਜਦੋਂ ਉਹਨੇ ਸਿੱਖ ਧਰਮ ਦੇ ਵਿੱਚ ਜਦੋਂ ਉਹਨੇ ਜਿਹੜਾ ਕੰਮ ਉਹਨੇ ਕੀਤਾ ਜੀ, ਸ਼ੀ ਸ਼ੁੱਡ ਨਾਟ ਬੀ ਯੂਜ਼ਿੰਗ ਦਿਸ ਨੇਮ ਐਟ ਦ ਮੋਮੈਂਟ ਸੀ, ਬਿਕੋਜ਼ ਜਿਸ ਤਰ੍ਹਾਂ ਪ੍ਰੀਵੀਅਸ ਕਾਲਰ ਮੇਰੀ ਭੈਣ ਨੇ ਕਿਹਾ, ਉੱਪਰ ਭੈਣ ਜੀ ਨੇ ਕਿ ਉਹ ਉਹ ਸ਼ੀ ਹੈਜ਼ ਲੋਸਟ ਰਿਸਪੈਕਟ ਸੀ ਫਾਰ ਸਿੱਖਿਜ਼ਮ, ਵਟ ਸ਼ੀ ਵਾਜ਼ ਅ ਪੋਰਨ ਐਕਟਰਸ, ਯਾ ਅੰਟਿਲ ਅਨਲੈਸ ਉਹ ਸ਼ੀ ਬਿਕਮ ਸਿੱਖ ਕੇ ਅੰਮ੍ਰਿਤ ਛੱਕ ਕੇ ਉਹ ਮਾਫ਼ੀ ਮੰਗ ਕੇ ਅਤੇ ਸਿੱਖੀ 'ਚ ਆਵੇ ਫਿਰ, ਠੀਕ ਹੈ। ਦੂਜੀ ਗੱਲ ਇਹ ਹੈਗੀ ਆ ਕਿ ਜੇ ਤੁਸੀਂ ਰੋਇਲ ਮਾਡਲ ਦੀ ਗੱਲ ਕੀਤੀ ਆ, ਬੀਬੀ ਜੰਗੀਰ ਕੋਲ ਜਿਹੜਾ ਰੋਲ ਆ ਪਾ ਰਹੀ ਆ, ਸ਼ੀ ਇਜ਼ ਨਾਟ ਅਵਰ ਰੋਇਲ ਮਾਡਲ ਐਜ਼ ਵੈਲ, ਉਹ ਵੀ ਕੁੜੀ ਮਾਰ ਹੈਗੀ ਆ। ਨਹੀਂ ਨਹੀਂ ਨਹੀਂ, ਮੈਂ ਉਹਨਾਂ ਦੀ ਰੋਲ ਮਾਡਲ ਦੀ ਗੱਲ ਨਹੀਂ ਕੀਤੀ, ਸ਼ਾਇਦ ਤੁਹਾਨੂੰ ਗਲਤੀ ਲੱਗੀ ਹੋਵੇ। ਨਹੀਂ ਆਈ ਨੋ, ਤੁਸੀਂ ਉਹਦੀ ਨਹੀਂ ਗੱਲ ਕੀਤੀ, ਪਰ ਤੁਸੀਂ ਜਿਹੜੀ ਉਹ ਜਿਹੜੀ ਆਬਜੈਕਸ਼ਨ ਕਰ ਰਹੀ ਬੀਬੀ, ਹਾਂ ਉਹ ਆਬਜੈਕਸ਼ਨ ਕਰ ਰਹੀ ਹੈ, ਇਸਤਰੀ ਅਕਾਲੀ ਦਲ ਦੇ ਪ੍ਰਧਾਨ ਹੈਗੀ ਹੈ ਜੀ ਬੀਬੀ ਜਕੀਰ ਕੌਰ, ਤੇ ਉਹਨਾਂ ਨੇ ਵੀ ਆਪਣੀ ਰਿਐਕਸ਼ਨ ਦਿੱਤਾ ਇਸ ਬਾਰੇ। ਰਹਿਤ ਮਰਿਆਦਾ ਦੇ ਵਿੱਚ ਹੈ ਕਿ ਕੁੜੀ ਮਾਰ ਨਾਲ ਅਸੀਂ ਵਰਤਣਾ ਨਹੀਂਗਾ, ਪਰ ਉਹਨਾਂ ਨੇ ਕਿਹੜਾ ਕੋਈ ਮਾਫੀ ਮੰਗੀ ਜਾਂ ਉਹਨਾਂ ਨੇ ਸ਼ੀ ਇਜ਼ ਕਨਵਿਕਟਡ ਮਰਡਰ, ਯੂ ਨੋ, ਸੋ ਵੀ ਨੀਡ ਟੂ ਬੀ ਵੈਰੀ ਵੈਰੀ ਕੇਅਰਫੁਲ। ਜੇ ਤਾਂ ਜਿਹੜੀ ਕੁੜੀ ਨੇ ਇਸ ਤਰ੍ਹਾਂ ਦਾ ਕੰਮ ਕਰ ਚੁੱਕੀ ਹੈਗੀ ਹੈ, ਸ਼ੀ ਲੋਸਟ ਰਿਸਪੈਕਟ ਬਿਕਾਜ਼ ਕੋਈ ਵੀ ਸਿੱਖ, ਮੈਂ ਨਹੀਂ ਕਹਿੰਦਾ ਕਿ ਸਾਰੀਆਂ ਕੁੜੀਆਂ ਆਪਣੀਆਂ ਸਿੱਖਾਂ ਜਾਂ ਸਿੰਘ ਬਹੁਤ ਹੀ ਚੰਗੇ ਕੰਮ ਕਰਦੇ ਆ ਜਿਹੜਾ ਮਾੜੀ ਵੀ, ਪਰ ਜਦੋਂ ਤੁਸੀਂ ਕੋਈ ਰੋਇਲ ਮਾਡਲ ਬਣਨਾ ਜਿਹਦੀ ਜਿਹਦੀ ਕੋਈ ਐਗਜ਼ਾਮਪਲ ਸੈੱਟ ਕਰਨੀ ਆ, ਤਾਂ ਹੁਣ ਅੱਜ ਉਹਨੂੰ ਕਿਉਂ ਸਿੱਖ ਇਸ ਦਾ ਨਾਂ ਯੂਜ਼ ਕਰਨ ਦੀ ਲੋੜ ਪੈ ਗਈ? ਉਸ ਲੋਨ ਦੇ ਨਾਂ 'ਤੇ ਉਹ ਪਾਪੂਲਰ ਹੋਈ ਆ, ਸ਼ੀ ਸ਼ੁੱਡ ਯੂਜ਼ ਦੈਟ ਨੇਮ, ਸ਼ੀ ਸ਼ੁੱਡ ਨਾਟ ਯੂਜ਼ ਦਿਸ ਨੇਮ ਹੀ ਸੀ। ਅਤੇ ਕਈ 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 ਸਾਨੂੰ ਬਿਆਨ ਇਹ ਵੀ ਆ ਰਹੇ ਹਨ ਕਿ ਇਹ ਕੌਰ ਜਿਹੜੀ ਹੈਗੀ ਹੈ ਉਹਨੂੰ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਇਹ ਗੱਲ ਹੈਗੀ ਹੈ? ਨੈਚੁਰਲੀ, ਪਰ ਪਤਾ ਕੀ ਹੈਗਾ ਸੀ, ਸਾਡੀ ਬਸ ਕਿਸਮਤੀ ਸਿੱਖ ਕੌਮ ਦੀ ਹੈਗੀ ਹੈ ਕਿ ਇਹ ਸਾਨੂੰ ਨਾ ਉਲਝਾਇਆ ਜਾ ਰਿਹਾ ਡਿਫਰੈਂਟ ਮੁੱਦਿਆਂ ਵਿੱਚ। ਸਿੱਖ ਕੌਮ ਦੇ ਕੋਲ ਨਾ ਬੜੇ ਹੀ ਕੀਮਤੀ ਮੁੱਦੇ, ਬੜੇ ਅੱਛੇ ਮੁੱਦੇ ਹੈਗੇ ਆ ਜਿਹੜੇ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਬੈਠ ਕੇ ਬਿਲਕੁਲ ਸੁਲਝਾਉਣਾ ਚਾਹੁੰਦਾ ਕਿ ਤੁਸੀਂ ਉਹ ਵੀ ਮੁੱਦੇ ਉਹ ਵੀ ਬੜਾ ਵੇਸਟ ਕਰ ਦਿੰਦੇ ਆ ਜੀ। ਕਰੈਕਟ ਕੋਹਲੀ ਜੀ, ਮੈਂ ਚਾਹੁੰਦਾ ਕਿ ਉਹ ਮੁੱਦੇ ਵੀ ਤੁਸੀਂ ਜ਼ਰੂਰ ਅਸੀਂ ਲੈ ਕੇ ਆਈਏ ਲੋਕਾਂ ਦੇ ਸਾਹਮਣੇ। ਤੁਸੀਂ ਮੈਨੂੰ ਮੇਲ ਕਰ ਸਕਦੇ ਹੋ info@justbroadcasting.com, ਹਰਕੀਰਤ ਐਟ ਜਸਟ ਬ੍ਰੋਡਕਾਸਟਿੰਗ ਡੋਟ ਕੋਮ ਦੇ ਉੱਤੇ, ਐਸ ਟੀ ਐਮ ਟੀ ਵੀ ਸਕਰੀਨ ਦੇ ਉੱਤੇ ਲਿਖ ਰਿਹਾ ਚੱਲ ਰਿਹਾ, ਯੂ ਕੈਨ ਰਾਈਟ ਐਂਡ ਯੂ ਕੈਨ ਸੈਂਡ ਮੀ ਅ ਮੇਲ। ਤੁਹਾਡਾ ਪ੍ਰੋਗਰਾਮ ਬਹੁਤ ਵਧੀਆ, ਆਈ ਐਮ ਮੋਸਟਲੀ ਲਿਸਨਰ ਸੀ, ਬਟ ਮੈਂ ਰਿਆਰ ਸਾਹਿਬ ਦਾ ਪ੍ਰੋਗਰਾਮ ਵੀ ਸੁਣਦਾ ਰੈਗੂਲਰਲੀ। ਹੀ'ਸ ਗੋਟ ਬਹੁਤ ਨੌਲੇਜ, ਤੁਹਾਡੇ ਕੋਲ ਬੜੇ ਖਜ਼ਾਨੇ ਆ, ਤੇ ਅਸੀਂ ਤੁਹਾਡੇ ਕੋਲ ਬੜੇ ਫੋਨ ਕਰਦੇ ਜਿਹੜੇ ਬੜੇ ਵਿਦਵਾਨ ਲੋਕੀ ਗੱਲਾਂ ਕਰਦੇ ਆ, ਬੜੀ ਅੱਛੀਆਂ ਗੱਲਾਂ ਕਰਦੇ, ਐਂਡ ਆਈ ਲਾਈਕ ਟੂ ਲਿਸਨ ਇਟ ਯੂ ਸੀ, ਬਟ ਅੱਜ ਮੇਰੇ ਕੋਲ ਰਿਹਾ ਨਹੀਂ ਗਿਆ, ਬਿਕਾਜ਼ ਯੂ ਨੋ ਉਹ ਜਿਹੜੀ ਕੁੜੀ ਪਾਪੂਲਰ ਹੋਈ ਆ ਉਹ ਆਪਣੇ ਨਾਮ 'ਤੇ ਪਾਪੂਲਰ ਹੋਈ ਆ, ਉਹਨੂੰ ਆਪਣੀ ਲਿਖਣੀ ਚਾਹੀਦੀ ਹੈ ਐਸੇ ਨਾਂ 'ਤੇ, ਨਾਟ ਕਿ ਹੁਣ ਅੱਜ ਉਹਨੂੰ ਕਮਲਜੀਤ ਕੌਰ ਯੂਜ਼ ਉਹ ਇਹ ਕੌਰ ਨੂੰ ਜਾਂ ਸਿੰਘ ਨੂੰ ਬਦਨਾਮ ਕਰਨ ਦੀ ਨਜ਼ਰ ਚਾਲ ਹੈਗੀ ਹੈ। ਪਰ ਪ੍ਰੋਬਲਮ ਇਹ ਹੈ ਕਿ ਇਹਨੂੰ ਇੰਨਾ ਵੱਡਾ ਵੀ ਮੁੱਦਾ ਨਾ ਬਣਾਓ ਕਿ ਆਪਾਂ ਇਹਦੇ ਹਫ਼ਤੇ ਇਹਦੇ 'ਤੇ ਵੇਸਟ ਕਰ ਦਈਏ, ਸਾਡੇ ਕੋਲ ਹੋਰ ਆ ਜਿਹੜਾ ਡਰੱਗ ਦਾ ਇਸ਼ੂ ਤੁਸੀਂ ਕਰ ਰਹੇ ਸੀ ਕੱਲ੍ਹ ਪਰਸੋਂ, ਯੂ ਨੋ ਇਹੀ ਚੀਜ਼ਾਂ ਕਰਨ ਦਾ ਬਿਲਕੁਲ ਅਸੀਂ ਬਿਲਕੁਲ ਟਾਈਮ ਦੇ ਨਾਲ ਨਾਲ ਕੋਲੀ ਜੀ ਉਹ ਵੀ ਲੈ ਕੇ ਆਉਂਦੇ ਹਾਂ ਕਿ ਜਿਹੜੇ ਮੁੱਦੇ ਬੰਦੇ ਹਨ, ਲੇਕਿਨ ਹੁਣ ਤੁਸੀਂ ਲਿਆਉਂਦੇ ਹੋ। ਜੀ ਜੀ, ਆਈ ਵਿਲ ਨਾਟ, ਸੋਰੀ ਆਈ ਡੋਨਟ ਵਾਂਟ ਟੂ ਟੇਕ ਟੂ ਮੱਚ ਆਫ ਯੋਰ ਟਾਈਮ, ਨੋ ਪ੍ਰੋਬਲਮ, ਯੂ ਆਰ ਡੂਇੰਗ ਵੰਡਰਫੁਲ, ਆਈ ਵਿਲ ਸੈਂਡ ਯੂ ਈਮੇਲ ਐਨੀਵੇ। ਥੈਂਕ ਯੂ ਵੈਰੀ ਮੱਚ, ਥੈਂਕ ਯੂ ਵੈਰੀ ਮੱਚ ਕੋਲੀ ਜੀ, ਥੈਂਕ ਯੂ ਵੈਰੀ ਮੱਚ। ਮੇਰੇ ਨਾਲ ਹੋਰ ਵੀ ਕਾਲਰ ਜੁੜ ਰਹੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਆਲੂਵਾਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਗਲ ਜੀ, ਠੀਕ ਹੋ ਜੀ? ਚੜ੍ਹਦੀ ਕਲਾ ਦੁਆਵਾਂ ਨੇ ਤੁਹਾਡੀਆਂ ਜੀ ਜੀ ਜੀ, ਤੇ ਬੜਾ ਤੁਸੀਂ ਮਿਹਨਤ ਤੇ ਵਾਕਿਆ ਜਦ ਤੁਸੀਂ ਦਿਖਾ ਰਿਹਾ, ਤੇ ਜਿਵੇਂ ਹਰਭਜਨ ਸਿੰਘ ਹੋਰੀ ਕਹਿ ਕੇ ਗਏ ਆ, ਤੇ ਵਾਕਿਆ ਅੰਦਰ ਕੰਬਣੀ ਜਿਹੀ ਛਿੜ ਜਾਂਦੀ ਆ ਜੀ ਜੀ ਜੀ। ਕਈ ਕਈ ਤੇ ਸੀਨ ਵਾਕਿਆ ਦੇਖੇ ਨਹੀਂ ਜਾਂਦੇ, ਉਹ ਠੀਕ ਕਹਿ ਕੇ ਗਏ ਨੇ, ਸੀਨ ਵੇਖੇ ਨਹੀਂ ਜਾਂਦੇ ਭਈ। ਜੇ ਦੇਖੋ ਆਪਣੇ ਹਰਕੀਰਤ ਸਿੰਘ ਜੀ, ਦੇਖੋ ਜੇ ਕੌਰ ਨਾ ਇਹਨਾਂ ਨੇ ਵਰਤਣਾ ਹੀ ਆ ਨਾ ਜੀ ਜੀ,
ਤਾਂ ਫਿਰ ਕੌਰ ਦਾ ਕਿਰਦਾਰ ਵਿਖਾਉਣਾ ਚਾਹੀਦਾ ਆ। ਜੀ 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 ਅਸਲੀ ਗੱਲ ਇਹ ਆ ਵੀ ਜੇ ਇਹਨਾਂ ਨੇ ਕੌਰ ਦਾ ਨਾਂ ਵਰਤਣਾ ਹੀ ਆ ਤਾਂ ਕੌਰ ਦਾ ਨਾਂ ਕੌਰ ਦਾ ਕਿਰਦਾਰ ਵਿਖਾਉਣਾ ਚਾਹੀਦਾ, ਜਿਵੇਂ ਮਾਤਾ ਸਾਹਿਬ ਕੌਰ ਦਾ ਕਿਰਦਾਰ ਹੋਵੇ, ਮਾਤਾ ਭਾਗ ਕੌਰ ਜੀ ਦਾ ਕਿਰਦਾਰ ਦਿਖਾ ਲੈਣ, ਮਾਤਾ ਅਜੀਤ ਕੌਰ ਜੀ ਦਾ ਨਾ ਕਿ ਨਾ ਕਿ ਨਾ ਕਿ ਉਹ ਉਹ ਸੀਨ ਦਿਖਾ ਲੈਣ ਜਿਹੜਾ ਅਸੀਂ ਅੱਜ ਤੁਸੀਂ ਦਿਖਾਇਆ ਹੁਣ ਟੀਵੀ ਤੇ। ਜੀ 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 ਜੇ ਸਿੰਘ ਤੇ ਫਿਰ ਇਹ ਤੇ ਕੌਰ, ਚਲੋ ਜੇ ਸਿੰਘ ਦਾ ਨਾਂ ਵੀ ਇਹਨਾਂ ਨੇ ਵਰਤਣਾ ਆ ਤਾਂ ਫਿਰ ਇਹ ਅਕਾਲੀ ਇਹ ਸਿੰਘ ਦਾ ਜਿਹੜਾ ਕਿਰਦਾਰ ਆ ਉਹ ਵਿਖਾਉਣਾ ਚਾਹੀਦਾ ਆ, ਜਿਵੇਂ ਅਕਾਲੀ ਫੂਲਾ ਸਿੰਘ ਹੋਣਾ ਦਾ ਕਿਰਦਾਰ ਦਿਖਾਉਣ, ਹਰੀ ਸਿੰਘ ਨਲੂਆ ਵਰਗਾ ਦਾ ਕਿਰਦਾਰ ਵਿਖਾਉਣ, ਫਿਰ ਤੇ ਗੱਲ ਬਣਦੀ ਆ। ਫਿਰ ਜਦੋਂ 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 ਜਿਹੜੇ ਅੰਦਰ ਜੋ ਕੁਝ ਦਿਖਾ ਰਹੇ ਨੇ ਉਹ ਬਹੁਤ ਗਲਤ ਹੁੰਦਾ, ਬੜਾ ਨੀਵੇਂ ਪੱਧਰ ਦਾ ਹੁੰਦਾ, ਘਟੀਆ ਹੁੰਦਾ, ਤੇ ਫਿਰ ਨਾ ਸਿੰਘ ਤੇ ਜਿਹੜਾ ਕੌਰ ਲਾਉਂਦਾ ਇਹ ਤੇ ਆਮ ਸੂਝ ਬੂਝ ਜਿਹਨੂੰ ਕਾਮਨ ਸੈਂਸ ਕਹਿੰਦੇ ਆ ਨਾ, ਇਹ ਤਾਂ ਆਮ ਸਿੱਖ ਵੀ ਸਮਝ ਸਕਦਾ ਵੀ ਯਾਰ ਇਹ ਗੱਲ ਕੀ ਆ। ਇੱਕਦਮ ਉਹਦੇ ਸਵਾਲ ਉਹਦੇ ਜ਼ਿਹਨ ਦੇ ਵਿੱਚ ਉੱਠੇਗਾ ਵੀ ਯਾਰ ਇਹ ਗੱਲ ਕੀ ਆ, ਵੀ ਸਿੰਘ ਤੇ ਕੌਰ ਇਦਾਂ ਥੋੜੀ ਕਰਦੇ ਜਿੱਦਾਂ ਇਹ ਦਿਖਾਉਂਦੇ ਨੇ। ਜੀ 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 ਇਹਨਾਂ ਨੇ ਇਹ ਕੋਸ਼ਿਸ਼ ਤੇ ਇਹਨਾਂ ਦੀ ਹੁੰਦੀ ਰਹਿੰਦੀ ਆ ਕਿ ਸਿੰਘ ਜਾਂ ਕੌਰ ਨੂੰ ਜਾਂ ਸਿੱਖ ਭਾਈਚਾਰੇ ਜੋ ਸਿੰਘ ਔਰ ਕੌਰ ਦਾ ਅਸਲ ਜ਼ਿੰਦਗੀ ਦੇ ਵਿੱਚ ਕਿਰਦਾਰ ਹੈ ਉਹ ਦਿਖਾਉਣਾ ਚਾਹੀਦਾ, ਤਾਂ ਕਿ ਜਿਹੜੇ ਸਾਡੀ ਨਵੀਂ ਪਨੀਰੀ ਹੈ, ਜਿਹੜਾ ਸਾਡਾ ਯੂਥ ਹੈ, ਉਹਨੂੰ ਇੱਕ ਸੁਨੇਹਾ, ਇੱਕ ਮੈਸੇਜ ਪਹੁੰਚ ਸਕੇ ਕਿ ਵਾਕਈ ਇਹ ਕਿਰਦਾਰ ਹੈ ਸਿੰਘ ਜਾਂ ਕੌਰ ਦਾ। ਤੁਸੀਂ ਇਹੀ ਕਹਿਣਾ ਚਾਹੁੰਦੇ ਹੋ? ਮੈਂ ਤੇ ਤੁਹਾਨੂੰ ਹਰਕੀਰ ਸਿੰਘ ਜੀ ਐਗਜ਼ਾਮਪਲ ਤਾਂਹੀਓ ਦੇ ਕੇ ਹਟਿਆ ਨਾ। ਜੀ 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 ਤਾਂਹੀਓ ਐਗਜ਼ਾਮਪਲ ਦਿੱਤੇ ਨੇ, ਪਰ ਇਹ ਲੋਕ ਜੇ ਇਦਾਂ ਕਰਦੇ ਨੇ, ਇਹਨਾਂ ਦੀ ਜਿਹੜੀ ਸੋਚ ਆ ਉਹਦੇ ਪਿੱਛੇ ਕੋਈ ਸਾਜ਼ਿਸ਼ ਕਹਿ ਲਓ, ਚਾਲ ਕਹਿ ਲਓ। ਬਿਲਕੁਲ ਪੋਗਲ ਜੀ, ਅਸੀਂ ਉਹੀ ਕੋਸ਼ਿਸ਼ ਕਰ ਰਹੇ ਹਾਂ, ਭਾਈਚਾਰੇ ਅਸੀਂ ਛੋਟਾ ਸਿੱਖ ਭਾਈਚਾਰੇ ਨੂੰ ਛੋਟੀਆ ਜਾਂ ਘਟੀਆ ਨਫ਼ਰਤ ਭਰਿਆ ਰੋਲ ਕਰਦਿਆਂ ਵਿਖਾਉਣਾ, ਇਹ ਜਾਣ ਬੁੱਝ ਕੇ ਕਰਦੇ ਨੇ। ਬਾਅਦ ਵਿੱਚ ਭਾਵੇਂ ਤੁਹਾਨੂੰ ਪਤਾ ਹੀ ਆ, ਤੁਸੀਂ ਮੀਡੀਆ ਤੁਸੀਂ ਜ਼ਿਆਦਾ ਜਾਣਦੇ ਹੋ, ਤੇ ਇਹ ਬਾਅਦ ਵਿੱਚ ਮਾਫ਼ੀ ਮੰਗ ਲੈਂਦੇ ਨੇ, ਪਰ ਨੁਕਸਾਨ ਤੇ ਹੋ ਚੁੱਕਾ ਹੁੰਦਾ। ਕਰੈਕਟ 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 ਪੋਗਲ ਜੀ, ਬਹੁਤ ਬਹੁਤ ਧੰਨਵਾਦ। ਹੋਰ ਵੀ ਕਾਲਰ ਜੁੜ ਰਹੇ ਨੇ, ਉਹਨਾਂ ਦੇ ਵੀ ਕਾਲ ਲੈ ਲਈਏ। ਬਿਲਕੁਲ ਬਿਲਕੁਲ ਸਾਰਿਆਂ ਬਿਲਕੁਲ ਪੁੱਛੋ ਸਾਰਿਆਂ ਨੂੰ। ਜੀ ਜੀ ਧੰਨਵਾਦ ਪੋਗਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕਿੱਥੋਂ ਬੋਲ ਰਹੇ ਹੋ, ਕੌਣ ਬੋਲ ਰਹੇ ਹੋ? ਕੋਈ ਵੀ ਲੜਕੀ ਹੋਵੇ, ਔਰਤ ਹੋਵੇ, ਸਾਰੀਆਂ ਭੈਣਾਂ ਇੱਕੋ ਬਰਾਬਰ ਹੁੰਦੀਆਂ, ਵੀ ਕਹਿੰਦੇ ਸੀ ਉਹ ਇੱਕ ਐਕਸੈਪਸ਼ਨ ਹੈਗੀ ਆ। ਜਿੱਦਾਂ ਆਪਣੇ ਹੈਲੋ, ਇਹ ਜਿਹੜਾ ਆਪਾਂ ਮੂਵੀ ਦੇਖਦੇ ਕਰ ਸਕਦੇ ਹਾਂ, ਦਾ ਸੋ ਡੇਡੀ ਮੂਵੀ ਦੇ ਸ਼ੋ, ਸਮ ਪੀਪਲ ਫੈਮਿਲੀ ਵਾਸਤੇ ਸਿਨੇਮੇ ਜਾ ਕੇ ਦੇਖਦੇ। ਥੈਂਕ ਯੂ ਸੁਰਿੰਦਰ ਸਿੰਘ ਜੀ। ਹੋਰ ਵੀ ਕਾਲਰਸ ਮੇਰੇ ਨਾਲ ਜੁੜ ਰਹੇ ਨੇ, ਉਹਨਾਂ ਦੇ ਵੀ ਕਾਲਸ ਲੈ ਲਈਏ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹਾਂਜੀ, ਛੋਟੇ ਭਾਈ ਹਰਕੀਰ ਤੇ ਪਿਆਰ ਭਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੱਖਣ ਸਿੰਘ ਜੀ, ਠੀਕ ਹੋ? ਹਾਂਜੀ, ਬਿਲਕੁਲ ਠੀਕ ਹਾਂ ਜੀ। ਜੀ ਜੀ ਮੱਖਣ ਸਿੰਘ ਜੀ, ਦੇਖੋ ਮੈਂ ਥੋੜੀ ਜਿਹੀ ਲੈਣਾ ਤੁਹਾਨੂੰ, ਅੱਧਾ ਹੀ ਮਿੰਟ ਲੈਣਾ ਕਿ ਜਿਸ ਕੌਮ ਦੀ ਮਰਿਆਦਾ ਕਹਿੰਦੇ ਹੁੰਦੇ ਖਤਮ ਕਰਨਾ ਹੋਵੇ, ਦੂਜੀਆਂ ਹਰੇਕ ਤਾਕਤਾਂ ਦਾ ਤੇ ਵੇਚੀਆਂ। ਜੀ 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 ਤੇ ਮਰਿਆਦਾ ਉਹ ਚੀਜ਼ ਮੈਂ ਤੁਹਾਨੂੰ ਥੋੜੀਆਂ ਲੀਨਾਂ ਸੁਣਾ ਤੇ, ਮਰਿਆਦਾ ਦਾ ਮਤਲਬ ਹੈ ਪਿਤਾ ਪੁਰਖੀ ਸੂਲ ਜਿਹੜੇ ਸਮਾਜ ਨੂੰ ਬੰਨਦੇ। ਜੀ ਜੀ ਜੀ। ਮਾਡਰਨ ਦਾ ਮਤਲਬ ਹੈ ਅਫਰਾਊ ਤੇ ਬਾਹਰਲੇ ਸੂਲ ਜਿਹੜੇ ਸਮਾਜ ਨੂੰ ਬੰਨਦੇ। ਕਰੈਕਟ। ਬਾਹਰਲੀਆਂ ਤਾਕਤਾਂ ਨੇ ਸੋਸ਼ਲਿਜ਼ਮ ਦਾ ਨਾਂ ਲਾ ਕੇ ਸਭ ਸੂਲ ਤੋੜ ਦਿੱਤੇ, ਉਹ ਸਿੱਖਿਆ ਲੈਣ ਲਈ ਸਾਡੇ ਲੋਕਾਂ ਦੇ ਮੂੰਹ ਬਾਹਰ ਵੱਲ ਮੋੜ ਦਿੱਤੇ। ਜੀ। ਬਾਹਰਲਾ ਸੋਸ਼ਲਿਜ਼ਮ ਕਹਿੰਦਾ, ਦੇਖੋ ਟਰੂ, ਮੈਂ ਜੋ ਟਰੂ ਕਹਿ ਲੈ ਕਹਿੰਦੇ, ਸੱਚੀ ਗੱਲ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਜੀ। ਬਾਹਰਲਾ ਸੋਸ਼ਲਿਜ਼ਮ ਕਹਿੰਦਾ ਆਦਮੀ ਆਪਣੀਆਂ ਔਰਤਾਂ ਦੂਜਿਆਂ ਨਾਲ ਵਟਾਉਣ, ਔਰਤਾਂ ਦੂਜਿਆਂ ਆਦਮੀਆਂ ਨਾਲ ਸਾਥ ਕਰਨ ਤੋਂ ਨਾ ਸ਼ਰਮਾਉਣ। ਜੀ। ਇਹ ਪਤਾ ਨਾ ਲੱਗੇ ਔਲਾਦ ਇਸ ਆਦਮੀ ਦੀ ਹੈ ਜਾਂ ਉਸ ਦੀ, ਜਿੱਥੋਂ ਵੀ ਬਾਹਰ ਲਾਂਚ ਪੈ ਜਾਵੇ ਉੱਥੇ ਹਰ ਗੱਲ ਹੁੰਦੀ ਬੜੇ ਜੋਸ਼ ਦੀ। ਜੀ ਜੀ ਜੀ। ਸੋਸ਼ਲਿਜ਼ਮ ਦਾ ਇਹ ਮਤਲਬ ਨਹੀਂ ਤੁਸਾਂ ਦਸਾਂ ਨੌਵਾਂ ਦੀ ਕਮਾਈ ਛੱਡੋ, ਫੇਰ ਹਰਾਮ ਦੀ ਕਮਾਈ ਨਾਲ ਕਲੱਬਾਂ ਚ ਬੈਠੇ ਤੇ ਆਪਣੀ ਸਭਿਆਤਾ ਦੀਆਂ ਜੜਾਂ ਵੱਢੋ। ਜੀ ਜੀ ਜੀ। ਜੇ ਬਾਹਰਲੀ ਸਭਿਆਤਾ ਦੇ ਪੁਜਾਰੀਓ, ਕਿੱਦਾਂ ਕੀਤਾ ਤੁਸਾਂ ਸਾਡੇ ਦੇਸ਼ ਤੇ ਬੇੜਾ ਗਰਕ ਹੈ, ਓਏ ਤੁਸੀਂ ਇਹ ਦੱਸੋ ਤੁਹਾਡੀ ਸਭਿਆਤਾ ਤੇ ਰਾਵਣ ਸਭਿਆਤਾ ਚ ਕੀ ਫਰਕ ਹੈ? ਕੀ ਬਾਤ ਹੈ, ਕੀ ਬਾਤ। ਆਖਰੀ ਲੈਣਾ, ਆਖਰੀ ਦੋ ਲੈਣਾ, ਜੇ ਤੁਸੀਂ ਮਰਿਆਦਾ ਰੱਖਦੇ ਤੁਹਾਡਾ ਰਾਮ ਰਾਜ ਰਹਿੰਦਾ, ਉਹ ਲੋਕ ਸਾਫ ਤੇ ਸੁੱਚੇ ਹੁੰਦੇ ਉੱਚਾ ਤੁਹਾਡਾ ਸਮਾਜ ਰਹਿੰਦਾ, ਲੋਕ ਸਾਫ ਤੇ ਸੁੱਚੇ ਹੁੰਦੇ ਉੱਚਾ ਤੁਹਾਡਾ ਸਮਾਜ ਰਹਿੰਦਾ। ਮੈਂ ਅੱਧੀ ਕਵਿਤਾ ਸਹੀ ਪਿਆਰ ਭਰੀ, ਸਤਿ ਸ੍ਰੀ ਅਕਾਲ, ਇਹ ਤੇ ਸਭ ਕੁਝ ਮਿਲ ਗਿਆ। ਬਹੁਤ ਸੋਹਣੇ ਲਿਖਿਆ ਮੱਖਣ ਸਿੰਘ ਜੀ, ਔਰ ਤੁਸੀਂ ਸਾਨੂੰ ਰੋਜ਼ਾਨਾ ਕਾਲ ਕਰਕੇ ਹਰ ਮੁੱਦੇ ਦੇ ਮੁਤਲਕ ਤੁਸੀਂ ਜਿਹੜੀ ਸ਼ਾਇਰੀ ਕਰਦੇ ਹੋ, ਜਿਹੜੀ ਤੁਸੀਂ ਕਵਿਤਾ ਲਿਖਦੇ ਹੋ, ਮੈਂ ਉਸ ਚੀਜ਼ ਦੀ ਸ਼ਲਾਘਾ ਕਰਦਾ। ਮੈਂ ਵੇਖ ਪਾ ਰਿਹਾ ਕਿ ਮੈਨੂੰ ਹੋਰ ਵੀ ਕਾਲਸ ਆ ਰਹੀਆਂ ਹਨ, ਔਰ ਜਿਹੜੇ ਕਾਲਰਸ ਨੇ ਮੈਨੂੰ ਫੋਨ ਕੀਤਾ ਉਹਨਾਂ ਦੇ ਫੋਨ ਡਿਸਕਨੈਕਟ ਵੀ ਹੋ ਗਏ,
ਅਤੇ ਤੁਸੀਂ ਵਾਪਸ ਮੈਨੂੰ ਕਾਲ ਕਰ ਸਕਦੇ ਹੋ, ਮੈਂ ਹੋਲਡ ਦੇ ਵਿੱਚ ਪਾ ਰਿਹਾ, ਕਿਊ ਦੇ ਵਿੱਚ ਪਾ ਰਿਹਾ, ਮੈਂ ਜ਼ਰੂਰ ਤੁਹਾਡੇ ਓਪੀਨੀਅਨ, ਤੁਹਾਡਾ ਵਿਚਾਰ ਇਸ ਮੁਤਲਕ ਸੁਣਨਾ ਚਾਹੁੰਦਾ। ਜਿਹੜੇ ਦਰਸ਼ਕਾਂ ਨੇ ਹੁਣੇ ਟੀ ਵੀ ਸੈੱਟ ਔਨ ਕੀਤਾ ਜਾਂ ਫਿਰ ਹੁਣੇ ਸਾਡੇ ਪ੍ਰੋਗਰਾਮ ਨਾਲ ਜੁੜੇ ਨੇ, ਅਤੇ ਮੈਂ ਦੱਸਦਾ ਕਿ ਅੱਜ ਮੈਂ ਕਿਸ ਮੁਤਲਕ ਵਿਚਾਰ ਵਟਾਂਦਰਾ ਕਰ ਰਿਹਾ। ਮੈਂ ਗੱਲ ਕਰ ਰਿਹਾ ਸੰਨੀ ਲਿਓਨੀ, ਜੋ ਕਿ ਇੱਕ ਐਡਲਟ ਫਿਲਮ ਅਦਾਕਾਰਾ ਹਨ, ਕਈ ਕਿਰਦਾਰ ਅਜਿਹੇ ਨਿਭਾ ਚੁੱਕੇ ਹਨ ਜਿਸ ਦੀ ਮੈਂ ਔਨ ਟੀ ਵੀ ਹੁਣੇ ਨਹੀਂ ਕਹਿ ਸਕਦਾ, ਲੇਕਿਨ ਕਈ ਇਤਰਾਜ਼ਯੋਗ ਕੰਮ ਉਹ ਕਰ ਚੁੱਕੇ ਹਨ, ਔਰ ਉਹਨਾਂ ਨੂੰ ਸਨੀ ਲਿਓਨੀ ਦੇ ਨਾਂ ਤੋਂ ਪਹਿਚਾਣਿਆ ਜਾਂਦਾ ਆਲ ਓਵਰ ਵਰਲਡ ਦੇ ਵਿੱਚ। ਔਰ ਹੁਣ ਉਹਨਾਂ ਦੀ ਇੱਕ ਬਾਇਓਪਿਕ ਰਿਲੀਜ਼ ਆ ਰਹੀ ਹੈ, ਰਿਲੀਜ਼ ਹੋ ਰਹੀ ਹੈ, ਜੋ ਕਿ Zee5 ਯਾਨੀ ਕਿ ਡਿਜੀਟਲ ਪਲੈਟਫਾਰਮ ਹੈ SL ਗਰੁੱਪ Zee ਨੈਟਵਰਕ ਦਾ, ਉਹਨਾਂ ਵੱਲੋਂ ਕੀਤਾ ਜਾ ਰਿਹਾ, ਔਰ ਕਿਰਨਜੀਤ ਕੌਰ ਇਸ ਬਾਇਓਪਿਕ ਦਾ ਟਾਈਟਲ ਦਿੱਤਾ ਜਾ ਰਿਹਾ। ਅਤੇ ਜਿਹੜੀਆਂ ਸਿੱਖ ਬੋਡੀਜ਼ ਹਨ ਉਹਨਾਂ ਨੇ ਇਤਰਾਜ਼ ਜਿਤਾਇਆ ਕਿ ਸਨੀ ਲਿਓਨੀ ਨੂੰ ਆਲ ਓਵਰ ਵਰਲਡ ਸਨੀ ਲਿਓਨੀ ਦੇ ਨਾਮ ਤੋਂ ਜਾਣਦਾ, ਕਿਰਨਜੀਤ ਕੌਰ ਨਾ ਲਾਇਆ ਜਾਵੇ। ਕੌਰ ਲਾਉਣ ਦੇ ਨਾਲ ਸਾਡੇ ਸੈਂਟੀਮੈਂਟ ਹਰਟ ਹੁੰਦੇ ਹਨ, ਸਾਨੂੰ ਸਾਡੀ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਅਤੇ ਤੁਸੀਂ ਇਹ ਕੌਰ ਸ਼ਬਦ ਦੀ ਵਰਤੋਂ ਨਾ ਕਰੋ। ਜਿਹੜੇ ਵਿਊਅਰਸ ਇਸ ਟਾਈਮ ਜੁੜੇ ਨੇ, ਮੈਂ ਬ੍ਰੇਕ ਤੋਂ ਜਾਣ ਤੋਂ ਪਹਿਲਾਂ ਉਹਨਾਂ ਦੀ ਇੱਕ ਪ੍ਰੋਮੋ ਵੀ ਜਿਹੜਾ ਰਿਲੀਜ਼ ਹੋਇਆ, ਇਹ ਵੀ ਮੈਂ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾ ਦੇਵਾਂ। ਮੈਂ ਕੋਸ਼ਿਸ਼ ਕਰਾਂਗਾ ਕਿ ਬ੍ਰੇਕ ਤੋਂ ਆਉਣ ਤੋਂ ਬਾਅਦ ਤੁਹਾਨੂੰ ਇਹ ਪ੍ਰੋਮੋ ਦਿਖਾਵਾਂ, ਕਿਉਂਕਿ ਸਮਾਂ ਮੈਨੂੰ ਹਜੇ ਇਜਾਜ਼ਤ ਨਹੀਂ ਦੇ ਰਿਹਾ। ਪ੍ਰੋਮੋ ਮੈਂ ਜ਼ਰੂਰ ਦਿਖਾਵਾਂਗਾ ਔਰ ਦੱਸਾਂਗਾ ਵੀ, ਔਰ ਤੁਹਾਡੀ ਕਾਲਸ ਵੀ ਲਵਾਂਗਾ ਇਸ ਬ੍ਰੇਕ ਤੋਂ ਬਾਅਦ।